ਕੋਸ਼ਿਸ਼ ਕਰਕੇ ਹੋਇਆ ਸੀ ਮੁੰਡੇ ਦਾ ਨਾਮ ਵਿਸ਼ਾਲ ਆ ਇਹਨਾਂ ਨੂੰ ਕਾਰ ਡੇਕੇ ਗਿਆ ਸੀ ਇਹ ਆਪਣੇ ਵੱਲੋਂ ਬੰਦੇ ਹੋਰ ਲੈ ਕੇ ਗਏ ਸੀ ਕੁੱਟ ਮਾਰਨ ਵਾਸਤੇ ਇਹ ਕਿਹਦੇ ਵੱਲੋਂ ਆਇਆ ਸੀ ਵਿਸ਼ਾਲ ਵਿਸ਼ਾਲ ਮੁੰਡੇ ਵੱਲੋਂ ਆਇਆ ਸੀ ਇਹ ਸਾਰਾ ਮਾਮਲਾ ਜੋ ਹੋਇਆ ਪੁਰਾਣੇ ਸਾਰੇ ਪੁਰਾਣੇ ਰੇਂਜਿਸ਼ ਕਰਕੇ ਹੋਇਆ ਕੀ ਨਾਮ ਤੁਹਾਡਾ ਮਹੇਸ਼ ਜੀ ਕਿੱਥੇ ਰਹਿੰਦੇ ਤਾਈ ਪਰੋਡ ਬਿਹਾਰੀ ਕਲੋਨੀ ਕੀ ਮਾਮਲਾ ਹੋਇਆ ਇੱਕ ਵਿਆਹ ਦੇ ਵਿੱਚ ਆਏ ਸੀਗੇ ਤੇ ਕੁੜੀ ਵਾਲਾ ਵਿਆਹ 'ਚ ਆਏ ਸੀ ਕੁੜੀ ਵੱਲੋਂ ਆਏ ਸੀਗੇ ਆਪਾਂ ਤੇ ਬਰਾਤ ਵਾਲਿਆਂ ਨੇ ਉਹ ਕੁੱਟਮਾਰ ਕੀਤੀ ਬਰਾਤ ਕਿੱਥੋਂ ਆਈ ਬਰਾਤ ਮਾਛੂਵਾੜਾ ਤੋਂ ਆਈ ਸੀ ਕਿੰਨੇ ਕੁ ਬੰਦੇ ਸੀ ਬਰਾਤ ਦੇ ਬਰਾਤ ਦੇ ਵੀ ਘੱਟੋ ਘੱਟ 100 150 ਬੰਦੇ ਸੀ ਤੇ ਇਹ ਬਰਾਤ ਕਿੱਥੇ ਆਈ ਸੀ ਮੇਜਰ ਧਰਮਸਾਲਾ ਤੇ ਕੀ ਮਾਮਲਾ ਹੋਇਆ ਜਿਹੜਾ ਕੀ ਐਡਾ ਮਾਮਲਾ ਡੀਜੇ ਦੇ ਹੀ ਸਾਰਾ ਹੋਇਆ ਗਾਣੇ ਪਿੱਛੇ ਹੋਇਆ ਕੀ ਹੋ ਗਿਆ ਗਾਣਾ ਬੰਦ ਕਰਾਤਾ ਕੁੜੀਆਂ ਨੇ ਗਾਣਾ ਬੰਦ ਕਰਾ ਟਾਈਮ ਓਵਰ ਹੋ ਗਿਆ ਸੀ ਠੀਕ ਹੈ ਮੁੰਡੇ ਵਾਲੇ ਕਹਿੰਦੇ ਗਾਣਾ ਚਲਾਉਣਾ ਵਾ ਅਗਲੇ ਕਹਿੰਦੇ ਨਹੀਂ ਚਲਾਉਣਾ ਇਸ ਵਿੱਚ ਬਹਿਸ ਹੋ ਗਈ ਬਹਿਸ ਹੋਇਆ ਉਹਨੇ ਥੱਪੜ ਮਾਰਤੇ ਬੰਦੇ ਫਿਰ ਛਡਾਤਾ ਠੀਕ ਹੈ ਫਿਰ ਸਾਡੇ ਇੱਕ ਮੁੰਡੇ ਨੂੰ ਫੜ ਕੇ ਲੈ ਗਿਆ ਅਲੱਗ ਉਹ ਕਹਿੰਦਾ ਤੂੰ ਮੈਨੂੰ ਗਾਲਾਂ ਕੱਢੀਆਂ ਉਹਦੇ ਥੱਪੜ ਮਾਰਦੇ ਥੱਪੜ ਮਾਰਿਆ ਫਿਰ ਬੰਦਾ ਕਹਿੰਦਾ ਚਲੋ ਕੋਈ ਗੱਲ ਨਹੀਂ ਅਸੀਂ ਕੁੜੀ ਵੱਲੋਂ ਹੈਗੇ ਤੁਹਾਡੇ ਹੱਥ ਜੋੜਦੇ ਹਾਂ ਕੋਈ ਗੱਲ ਨਹੀਂ ਤੁਸੀਂ ਨਾ ਲੜੋ ਫਿਰ ਨਹੀਂ ਮੰਨੇ ਉਹਨੇ ਫਿਰ ਬੋਤਲ ਮਾਰਤੀ ਮੁੰਡੇ ਦੇ ਮੁੰਡੇ ਵਾਲੇ ਨੇ ਰਾਤ ਦਾ ਕਿੰਨੇ ਕੁ ਵਜੇ ਦਾ ਰਾਤ ਦਾ 12:15 ਦਾ ਟਾਈਮ 12:15 ਇਹ ਹਾਦਸਾ ਹਾਂਜੀ ਹਾਂਜੀ ਬਰਾਤ ਕਿੰਨੇ ਕੁ ਵਜੇ ਨੂੰ ਪਹੁੰਚੀ ਜੀ ਬਰਾਤ ਤਾਂ ਪਹੁੰਚ ਗਈ ਸੀ ਮੇਰੇ ਕੋਲ 10:30 ਵਜੇ ਤੱਕ ਤੇ ਮੱਛੀ ਅੜੇ ਤੋਂ ਬਰਾਤ ਮੱਛੀ ਵਰਤ ਤੇ ਉਸ ਤੋਂ ਬਾਅਦ ਜਿਹੜਾ ਕਿ ਇਹ ਪ੍ਰੋਗਰਾਮ ਜਿਹੜਾ ਸਾਰਾ ਇੱਥੇ ਮੌਕੇ ਤੇ ਤੁਸੀਂ ਸੀਗੇ ਕੁੜੀ ਵਾਲਿਆਂ ਨਾਲ ਤੁਸੀਂ ਮੌਕੇ ਤੇ ਆਏ ਸੀਗੇ ਕੁੜੀ ਵਾਸੀ ਤਾਂ ਅਸੀਂ ਤਾਂ 9 ਵਜੇ ਆਏ ਸੀ ਕਿੰਨੇ ਕੁ ਵਜੇ ਨਾਲ ਕਿੰਨੇ ਕੁ ਬੰਦਿਆਂ ਨੂੰ ਸੱਟਾਂ ਲੱਗੀਆਂ 7-8 ਬੰਦਿਆਂ ਨੂੰ ਸੱਟ ਲੱਗੀ ਆ ਕੋਈ ਗੱਡੀਆਂ ਦੀ ਵੀ ਤੋੜ ਫੋੜ ਹੋਈ ਆ ਬਾਹਰ ਗੱਡੀਆਂ ਦੀ ਤੋੜ ਫੋੜ ਸਾਨੂੰ ਨਹੀਂ ਪਤਾ ਕਿੰਨੀ ਕੀਤੀ ਨਹੀਂ ਕੀਤੀ ਇੱਟਾਂ ਰੋੜੇ ਵੀ ਚੱਲੇ ਆ ਹਾਂ ਇੱਟਾਂ ਚੱਲੀ ਆ ਉਹਦੇ 'ਚ ਬੋਤਲਾਂ ਚੱਲੀਆਂ ਹਾਂਜੀ ਤੇ ਅੰਦਰ ਕੁਰਸੀਆਂ ਕਰਸੀਆਂ ਵੀ ਤੋੜ ਫੋੜ ਕੀਤੀ ਆ ਕੁਰਸੀਆਂ ਕੁਰਸੀਆਂ ਉਹ ਕੁਰਸੀਆਂ ਮਾਰ ਰਹੇ ਸੀ ਤੇ ਬੋਤਲਾਂ ਹੀ ਮਾਰ ਰਹੇ ਸੀ ਪੈਲਸ ਦੇ ਅੰਦਰ ਹੀ ਹੋਇਆ ਸੀ ਹਾਂਜੀ ਪੈਲਸ ਦੇ ਅੰਦਰ ਹੋਇਆ ਤੇ ਉਸ ਟਾਈਮ ਮੌਕੇ ਤੇ ਸਾਰੇ ਹਫੜਾ ਦਬੜੀ ਮੱਚੀ ਆ ਭੱਜੇ ਇੱਧਰ ਸਾਰੇ ਭੱਜੇ ਇੱਧਰ ਉੱਧਰ ਤੇ ਮੌਕੇ ਤੇ ਪੁਲਿਸ ਆਈ ਸੀ ਪੁਲਿਸ ਆਈ ਸੀ ਕੀ ਕਾਰਵਾਈ ਹੋਈ ਜੀ ਕਾਰਵਾਈ ਕੁਝ ਨਹੀਂ ਬਸ ਉਹ ਐਨਕੁਆਇਰੀ ਕਰਕੇ ਚਲੀ ਗਈ ਕਿਹੜੇ ਥਾਣੇ ਦੀ ਪੁਲਿਸ ਆਈ ਟਿੱਬਾ ਕੋਈ ਪੈਲਸ ਵਾਲਿਆਂ ਦਾ ਵੀ ਕੋਈ ਨੁਕਸਾਨ ਹੋਇਆ ਸੀ ਪੈਲਸ ਵਾਲਿਆਂ ਦਾ ਮਾੜਾ ਮੋਟਾ ਨੁਕਸਾਨ ਹੋਇਆ ਵਾ ਪਬਲਿਕ ਤੇ ਵੀ ਪਬਲਿਕ ਦਾ ਨਹੀਂ ਸਰ ਕੀ ਨਾਮ ਆ ਤੁਹਾਡਾ ਔਰ ਕਿਸ ਚੀਜ਼ ਦਾ ਤੁਹਾਡਾ ਕੰਮ ਹੈਗਾ ਮੇਜਰ ਸਿੰਘ ਹੈ ਜੀ ਮੇਰਾ ਨਾਮ ਤੇ ਧਰਮਸ਼ਾਲਾ ਹੈ ਸਾਡੀ ਸਰ ਰਾਤ ਹਾਦਸਾ ਹੋਇਆ ਵਾਰਦਾਤ ਹੋਈ ਆ ਜਿਹਦੇ ਕਿ ਵਿੱਚ ਇੱਕ ਵਿਆਹ ਸ਼ਾਦੀ ਦੇ ਵਿੱਚ ਬੜੀ ਜਿਹੜਾ ਕੀ ਆ ਦੇਖ ਸਕਦੇ ਸੀਗੇ ਵੀ ਇੰਨਾ ਕੁ ਉੱਥੇ ਜਿਹੜੀ CCTV ਫੁਟੇਜ ਆ ਉਹਦੇ 'ਚ ਮਾਰ ਕਟਾਈ ਹੋ ਰਹੀ ਹੈ ਕੀ ਕਾਰਨ ਸੀਗਾ ਮਾਰ ਕਟਾਈ ਦਾ ਕਾਰਨ ਇਹ ਲੜਕੀ ਵਾਲੇ ਅਤੇ ਲੜਕੇ ਵਾਲੇ ਕਿਸੇ ਗੱਲ ਤੋਂ ਖੈਬੜੇ ਆ ਬੈਕ ਸਾਈਡ 'ਤੇ ਜਿਹੜਾ ਪਿਛਲੇ ਪਾਸੇ ਜਿੱਥੇ ਸਟਾਲ ਲੱਗਦੇ ਆ ਉੱਥੋਂ ਲੜਦੇ ਅੰਦਰ ਆ ਗਏ ਆ ਇਹ ਉੱਥੇ ਕੁਰਸੀਆਂ ਇੱਕ ਦੂਜੇ ਦੇ ਮਾਰਦੇ ਫਿਰ ਇਹ ਆਪਣੇ ਪਲੇਟਾਂ ਚੱਕ ਚੱਕ ਕੇ ਮਾਰਦੇ ਆ ਸਾਡੀਆਂ ਲੜਦੇ ਕੁੱਟ ਮਾਰ ਕਰਦੇ ਮੁੱਕੋ ਮੁੱਕੀ ਅੰਦਰ ਆ ਜਾਂਦੇ ਆ ਅਤੇ ਲੋਕਾਂ ਦੇ ਲੋਕ ਵੀ ਭੱਜ ਕੇ ਇੱਧਰ ਅੰਦਰ ਆ ਵੜਦੇ ਆ ਹੌਲ ਦੇ ਅੰਦਰ ਫਿਰ ਅੰਦਰ ਵੀ ਲੜਾਈ ਮਾਰ ਕੁੱਟ ਹੁੰਦੀ ਆ ਬਹੁਤ ਇੱਕ ਦੂਜੇ ਦੇ ਚੀਜ਼ਾਂ ਮਾਰਦੇ ਆ ਚੱਕ ਚੱਕ ਕੇ ਫਿਰ ਇੱਥੋਂ ਲੜਦੇ ਇਹ ਬਾਹਰ ਚੱਲ ਜਾਂਦੇ ਇੱਥੋਂ ਅਤੇ ਲੋਕ ਭੱਜ ਭੁੱਜ ਕੇ ਇੱਧਰ ਉੱਧਰ ਆਪਣੀ ਜਾਨ ਬਚਾਉਂਦੇ ਆ ਫੋਟੋਗ੍ਰਾਫਰ ਵੀ ਭੱਜ ਜਾਂਦੇ ਆ ਸਾਡੇ ਵੇਟਰ ਵੀ ਭੱਜ ਜਾਂਦੇ ਆ ਅਸੀਂ ਵੀ ਭੱਜ ਕੇ ਕੋਠੇ 'ਤੇ ਚੜ੍ਹੇ ਗਏ ਜਾਨ ਬਚਾਉਣ ਦੇ ਕਰਕੇ ਬਾਹਰ ਜਾ ਕੇ ਫਿਰ ਇਹਨਾਂ ਨੇ ਬਹੁਤ ਤਸ਼ੱਦਦ ਕੀਤਾ ਜੋ ਗੱਡੀਆਂ ਆ ਉਹ ਭੰਨ ਦਿੱਤੀਆਂ ਜੋ ਵੀ ਆਸੇ ਪਾਸੇ ਦਿਸਿਆ ਗੱਡੀ ਪਲਟਾ ਦਿੱਤੀ ਜੋ ਵੀ ਕੋਈ ਮੋਟਰਸਾਈਕਲ ਦਿਖਿਆ ਉਹ ਵੀ ਭੰਨੀ ਗਏ ਜਾਣੀ ਕਿ ਬਹੁਤ ਜ਼ਿਆਦਾ ਇਹਨਾਂ ਨੇ ਤਸ਼ੱਦਦ ਕੀਤਾ ਇੱਕ ਦੂਜੇ ਦੇ ਖੂਨੋ ਖੂਨੀ ਮਾਰ ਕਟਾਈ ਬਹੁਤ ਜ਼ਿਆਦਾ ਸੀਗੇ ਬੰਦੇ ਜ਼ਿਆਦਾ ਸੀਗੇ ਅਤੇ ਇਸ ਕਰਕੇ ਸਾਹਮਣੇ ਸਿੰਧੇ PCR ਵਾਲਿਆਂ ਨੂੰ ਅਸੀਂ 20 ਮਿੰਟ ਪਹਿਲਾਂ ਹੀ ਕਰ ਦਿੱਤਾ ਸੀ ਆਉਂਦਿਆਂ ਨੇ ਉਹਨਾਂ ਨੇ ਟਾਈਮ ਲਾ ਦਿੱਤਾ ਥੋੜ੍ਹਾ ਵੀ ਉਹ ਵੀ ਵਿਚਾਰੇ ਡਰਦੇ ਸੀਗੇ ਉਹ ਵੀ ਆਪਣਾ ਫਰਜ਼ ਪੂਰਾ ਜ਼ਰੂਰ ਕਰਦੇ ਸੀ ਪਰ ਉਹ ਵੀ ਇਹਨਾਂ ਦੀਆਂ ਸੱਟਾਂ ਚੁੱਟਾਂ ਤੋਂ ਬਚਦੇ ਲੁਕਦੇ ਦਿਖੇ ਸਾਨੂੰ ਜਿੱਦਾਂ ਦਾ ਰਾਤ ਦਾ ਮਾਹੌਲ ਸੀਗਾ ਦਹਿਸ਼ਤ ਦਾ ਮਾਹੌਲ ਬਣ ਗਿਆ ਕਿ ਇਹਨਾਂ ਨੇ ਜਿਹੜੇ ਕਿ ਕਿਹਨਾਂ ਵੱਲੋਂ ਜਿਹੜੇ ਕਿ ਹਮਲਾ ਕਰਕੇ ਕਿਹਨਾਂ ਵੱਲੋਂ ਮਤਲਬ ਮਾਰ ਕਟਾਈ ਕੀਤੀ ਜਿਹੜੀਆਂ ਪਲੇਟਾਂ ਚਲਾਈਆਂ ਬਾਹਰ ਇੱਟਾਂ ਰੋੜੇ ਚਲਾਏ ਬੋਤਲਾਂ ਚਲਾਈਆਂ ਦੇਖੋ ਜੀ ਇਹ ਅਸੀਂ ਤਾਂ ਹੁਣ ਜਿਹੜਾ ਬੁਕਿੰਗ ਕਰਦਾ ਸੀ ਤਾਂ ਉਹਨੂੰ ਜਾਣਦੇ ਸੀਗੇ ਬਾਕੀ ਇਹ ਹੁਣ ਫੁਟੇਜ ਦੇ ਵਿੱਚ ਸਾਰਾ ਕੁਝ ਹੈਗਾ ਦੋ ਤਿੰਨ ਕੈਮਰਿਆਂ ਦੀ ਫੁਟੇਜ ਹੈਗੀ ਆ ਜਿਹਦੇ ਵਿੱਚ ਸਾਰਾ ਸਾਫ਼ ਦਿਸਦਾ ਕਲੀਅਰ ਜਿਹੜੇ ਵੀ ਬੰਦੇ ਹੈਗੇ ਆ ਉਹਨਾਂ ਨੂੰ ਸਖ਼ਤ ਸਜ਼ਾ ਮਿਲਣੀ ਚਾਹੀਦੀ ਤਸ਼ੱਦਦ ਬਹੁਤ ਕੀਤਾ ਉਹਨਾਂ ਨੇ ਸਾਡੀਆਂ ਕੁਰਸੀਆਂ ਵੀ ਲਾਇਆ ਗਲੀਆਂ 'ਚ ਇੱਕ ਦੂਜੇ ਦੇ ਮਗਰ ਭੱਜਦੇ ਭੱਜਦੇ ਕੁਰਸੀਆਂ ਵੀ ਲੈ ਗਏ ਉਹ ਲੱਭੀਆਂ ਹੀ ਨਹੀਂ ਸਾਡੀਆਂ ਕੁਰਸੀਆਂ ਲੜਾਈ ਦਾ ਕਾਰਨ ਪਤਾ ਲੱਗਿਆ ਕੀ ਕਾਰਨ ਸੀਗਾ ਲੜਾਈ ਦਾ ਤਾਂ ਸਾਨੂੰ ਕੋਈ ਪਤਾ ਨਹੀਂਗਾ ਪਿਛਲੇ ਪਾਸੇ ਹੁਣ ਇਹਨਾਂ ਦੀ ਕੋਈ ਪੁਰਾਣੀ ਆ ਜਾਂ ਨਵੀਂ ਆ ਕੋਈ ਆਪਸ ਵਿੱਚ ਇਹ ਸਾਨੂੰ ਹੁਣ ਪਤਾ ਨਹੀਂ ਵੀ ਕਿਹਦੀ ਮੁੰਡਿਆਂ ਦੀ ਹੋਈ ਸਾਰੇ ਮੁੰਡੇ ਖੁੰਡੇ ਸੀਗੇ ਕੋਈ ਵੀ ਦੇਖਣ 'ਚ ਆਇਆ ਉਹਨਾਂ ਨੇ ਡਰਿੰਕ ਕੀਤੀ ਦਾਰੂ ਪੀਤੀ ਹੋਈ ਸੀ ਕਿ ਉਹ ਪੈਲਸ ਦੇ ਵਿੱਚ ਦਾਰੂ ਪੀ ਰਹੀ ਸੀ ਉਸ ਟਾਈਮ ਦੇਖੋ ਜੀ ਉਹ ਇੱਥੇ ਲਾਗੇ ਠੇਕਾ ਆ ਉੱਥੋਂ ਪੀ ਜਾਂਦੇ ਸੀਗੇ ਫਿਰ ਉਸ ਤੋਂ ਬਾਅਦ ਵਿੱਚ ਪਿੱਛੇ ਆ ਗਏ ਪਿੱਛੇ ਆ ਕੇ ਜ਼ਬਰਦਸਤੀ ਸਾਡੇ ਦੂਆਂ ਨੂੰ ਕਹਿੰਦੇ ਵੇਟਰਾਂ ਨੂੰ ਕਹਿੰਦੇ ਸਾਡੇ ਨੂੰ ਸਰਵ ਕਰੋ ਆਪਣੇ ਜਿਹੜਾ ਖਾਣਾ ਸਰਵ ਕਰੋ ਉਹ ਉਹਨਾਂ ਨੇ ਇਨਕਾਰ ਕਰਤਾ ਕਹਿੰਦਾ ਇੱਥੇ ਸ਼ਰਾਬ ਨਹੀਂ ਪੀਣੀ ਉਹ ਸਾਹਮਣੇ ਕਹਿੰਦੇ ਬੋਰਡ ਲੱਗਾ ਹੋਇਆ ਤੁਸੀਂ ਵੀ ਦੇਖ ਸਕਦੇ ਰਾਤੀ ਪ੍ਰੈਸਰ ਵਾਲੇ ਆਏ ਸੀ ਉਹਨਾਂ ਨੇ ਵੀ ਦੇਖਿਆ ਅਤੇ ਉਹਨਾਂ ਨੇ ਕਹਿਣਾ ਨਹੀਂ ਮੰਨਿਆ
आप ही वह चक चक के प्लेटा के खाना लिया के आप ही जबरदस्ती बैठी जाते किसी का कहना नहीं मानते नहीं साढ़े इतने कोई परमिशन नहीं असं इस करके ना इतने परमिशन मिलती ना असं किसी पीण दें ये जबरदस्ती उन्होंने की असी सू भी मिनट पहला ही जो बैठे आ उदों ही सानू हो गया इतने लड़ाई हो गई ये ड्रिंक भी पी के आए हैं पहला रजे आए हुए थे असी उदों ही असी 112 नंबर पर फोन करता लड़ाई तो पहला 20-25 मिनट भी उन्होंने सारा कुछ दसीए पर उन्होंने किसी वजह करके पुलिस वाले आए तो है 20-25 मिनट बाद आ गए बेचारे वो पर इन हैलीकॉप्टर तो है नहीं सी उन्होंने को जिद विच वो आ जाते देखो जी हुण ये तो हुण सानू पता नहीं लग रहा भी कौन है कौन नहीं है दोनों पासियां दे सीगे इन ये नहीं पता भी बरात बरात आले पासे दे कि दूसरे आले पासे दे हाँ ये आ जो कुर्सियां चल दी तो बरात आले फिर भज गए बाहर नूं पहला बरात आलियां ने मारदे रहे फिर वो भजे इतों ये फिर इन्होंने फिर जो देखा वो बरात आले पहला तशद्दुद करते फिर ये लग पे उन्होंने मगर फिर वह इधर उधर गलियां खिलर गए मगर ही यह भज गए बाहर भी कहते लोगों का काफ़ी नुकसान किया गड्डिया तोड़िया गई और ये मेरा पता नहीं हूँ बरात आलियां दी शायद गड्डिया हाँ जी गड्डिया बहुत टुटिया जी शीशे चले गए बरात लै गए लड़के वाले देखो जी बरात का काफ़ी देर तो बरात लाड़ा जड़ा सी अड़िया रहा कहता मेरे भरा जड़ा नठ गया जा कि उन्होंने बुला के लिया मैं बैठना फिर आते मैं नहीं कहता करना काफ़ी देर जनानिया भी बहस कर दी स्टेज उत्ते जयमाला हो रही थी उस तो बाद फिर वो भरा फोन फान किया कि फोन मिल गया फिर उन्होंने कहा भी इतने कोई हूँ इदा की गल नहीं हैगी तुम आ जाओ तो फिर वो आया इतने जाती प्रेस वाले भी है पुलिस वाले भी है उन्होंने गैर हाजिरी उन्होंने हाजिरी के फिर पुलिस बाहर खड़ी रही फिर उन्होंने सारे फेरे पूरे होए उन्होंने जिते लोगों का नुकसान होया हाँ जी तोड़िया बाहर राहगीर के सट्टा भी काफ़ी लगिया हाँ जी उन्होंने मेडिकल भी कराया हाँ जी थोड़ा भी नुकसान हो सा तोड़ भानी हुई जी बाकी तो असं भज गए जान बचाई है क्योंकि नुकसान थोड़ा भी लग रहा साढ़ा तकरीबन 30-35 हज़ार का नुकसान हो गया लोगों की बार गड्डिया का भी नुकसान होया कोई गड्डिया भी पलटाइया गई हाँ जी पलटाइया जी और परले पासे नाल दी गली विच भज गए जो सारे जने हजूम वो उत्थे जाके उन्होंने ज़्यादा बंदे सीगे उन्होंने पलटाइया ना पड़िया असी तो निकले नहीं कोठे के उत्तों देख रहे थे उतों कैमरे लगे सर फुटेज वगैरह भी कोई कैद हुई है हाँ जी फुटेज मैं थोड़ा देख हटा जी ये भी आ असी सवेरे लिखाए हाँ असी लड़की दे भरा सवेरे फोन किया है भी असी तो उन्होंने जानते नहीं ना थोड़े रिश्तेदार जानते हैं भी साढ़ा नुकसान हूँ कौन भरूगा इन्ना होया कुड़ी वालों कुड़ी वालों क्या गरीब से पैसे उन्होंने असं क्या भी साढ़े 10 बजे तो बाद बैंड नहीं बजता शांतमय ढंग ना हो रहा बैंड भी नहीं बजा तो अंदर डीजे माड़ा मोटा चलता सगा वो असी बंद कर दिता सगा ठीक नहीं टाइम लाइते तो असी देखिया भी यह खप खाना पैंता अभी वो डीजे वाला जरा उन्होंने भेज दिता से फिर वो लिया के उन्हें अपनी लैपटॉप वगैरह लकोती सी भी इतने खप खाना पैंता है सही नहीं है आ साडा बंदा ये भी सट्टा लगी है देखो जी पहला तो PCR वाले आए वो तो असी फोन किया 112 नंबर से उस बाद फिर फोटोग्राफर ने ही प्रेस वालू सद्या शायद इतने जोड़े अंदर लुके उसके उन्होंने फिर प्रेस वाले जो आए उन्होंने थाने किया ज मुंडे वाले ने किया टिब्बे वाले साडा नंबर नहीं साढ़े को हैगा सी उन्होंने नहीं बुलाया उन्होंने पता नहीं किने बुलाया वो भी आए टिब्बे वाले आए थे सारे नहीं ASY वगैरह काफ़ी जने आए थे एवं कही मौका संभालिया उन्होंने आके जिन्ना चर विह नहीं होया इतने बेचारे खड़े रहे मैरिज हुई हाँ जी ठीक ठाक जिन्ना चर मैं चले नहीं गए एक बंदा उन्ना चर वो खड़े रहे थे देखो जी जे असी तो यही मंग करते जे तशद्दुद करने वाले बंदे जड़े ना इन्हों विचों लंभ के फुटेज के विचों इन्हों नत्थ पाई जाए क्योंकि गरीबों का ब्याह होंगे या किदा होंगे अगर यदि इज्जत होंगी है ये माहौल खराब कर देंगे अपन रंजिशा में ही यह माहौल खराब कर देंगे अगले का बहुत ज़्यादा नुकसान होंगे आ हूँ लड़की जी सारी उम्र के मेहने रह गए या कुछ भी आदा करके ये ठीक नहीं है